ਹੁਣ ਜੇ ਆਪਾਂ ਦੇਖੋ ਇੱਕ ਤਾਂ ਰਿਨਿਊਅਲਸ ਅਤੇ ਇੱਕ ਪ੍ਰੀ ਕੰਸਟਰਕਸ਼ਨ ਆ। ਜੋ ਆਪਾਂ ਸ਼ਮੀਲ ਜੀ ਰਿਨਿਊਅਲਸ ਦੀ ਗੱਲ ਕਰੀਏ 90% ਜਿਹੜੇ ਰਿਨਿਊਅਲਸ ਆ ਰਹੇ ਉਹਨਾਂ ਦੇ ਰੇਟ ਡਬਲ ਹੋਣਗੇ ਅੱਜ, ਬਿਕੋਜ਼ ਉਹਨਾਂ ਦੇ ਰੇਟ ਉਦੋਂ 2-3% 'ਤੇ ਸੀਗੇ। ਫਿਕਸਡ ਵੀ ਉਦੋਂ 3% ਤਾਂ ਮਿਲ ਹੀ ਰਹੀ ਸੀ 2.99। ਹੁਣ ਸ਼ਮੀਲ ਜੀ ਮੈਂ ਐਗਜ਼ਾਮਪਲ ਦਊਂਗੀ, ਕਲਾਇੰਟ ਉਹਨਾਂ ਦਾ ਰੇਟ 2.99 ਸੀਗਾ ਅਤੇ ਉਹ ਸਕੋਸ਼ੀਆ ਬੈਂਕ ਨਾਲ ਸੀਗੇ ਅਤੇ 4 ਸਾਲ ਦੀ ਟਰਮ ਲਿੱਤੀ ਸੀ ਉਹਨਾਂ ਨੇ ਉਦੋਂ। ਅਤੇ ਹੁਣ ਰਿਨਿਊਅਲ ਨੋ ਪ੍ਰੋਬਲਮ, ਸਕੋਸ਼ੀਆ ਬੈਂਕ ਇਜ਼ ਵਿਲਿੰਗ ਟੂ ਰਿਨਿਊ ਦੈਮ ਐਟ 6.02%। ਓਕੇ, ਆਲਮੋਸਟ ਡਬਲ ਹੋ ਗਿਆ ਰੇਟ। ਜਿਨ੍ਹਾਂ ਦੀ ਕਲੋਜ਼ਿੰਗ ਜਦੋਂ ਨੇੜੇ ਆਉਂਦੀ ਹੈ ਇਹਨਾਂ ਦਿਨਾਂ 'ਚ ਕਲੋਜ਼ਿੰਗ ਤੋਂ ਡਰ ਲੱਗਦਾ, ਕਿਉਂਕਿ ਕਲੋਜ਼ਿੰਗ ਦਾ ਮਤਲਬ ਹੈ ਅਚਾਨਕ ਤੁਹਾਡਾ ਜਿਹੜਾ ਬਜਟ ਹੈ ਉਹ ਉੱਤੇ ਜਾ ਸਕਦਾ, ਚਾਹੇ ਤੁਹਾਡੀ ਜਿਹੜੀਆਂ ਪੁਰਾਣੀਆਂ ਮੌਰਗੇਜਸ ਦੀ ਰਿਨਿਊਅਲ ਹੈ ਅਤੇ ਜਾਂ ਤੁਹਾਡੀ ਕਲੋਜ਼ਿੰਗ ਹੈਗੀ ਤੁਹਾਡੇ ਪ੍ਰੀ ਕੰਸਟਰਕਸ਼ਨ ਜਿਹੜੇ ਬੁੱਕ ਕੀਤੇ ਨੇ ਪ੍ਰੋਜੈਕਟ ਉਹਨਾਂ ਦੀ। ਸੋ ਇਹਦੇ 'ਚ ਜੋ ਇੱਕ ਕਾਮਨ ਚੀਜ਼ ਦੇਖੀ ਸੁਣੀ ਜਾ ਰਹੀ ਹੈ ਉਹ ਇਹ ਹੈ ਕਿ ਬਹੁਤ ਸਾਰੇ ਦੋਸਤ ਸਹੀ ਟਾਈਮ 'ਤੇ ਇਸ ਵਾਸਤੇ ਤਿਆਰੀ ਨਹੀਂ ਕਰਦੇ, ਕੀ ਉਹਨਾਂ ਨੂੰ ਕਰਨ ਦੀ ਲੋੜ ਹੈ ਨਹੀਂ ਕਰਦੇ, ਅਤੇ ਅਚਾਨਕ ਨੇੜੇ ਜਾ ਕੇ ਫਿਰ ਜਦੋਂ ਆਪਸ਼ਨਸ ਬਹੁਤ ਥੋੜ੍ਹੀਆਂ ਰਹਿ ਜਾਂਦੀਆਂ ਨੇ ਉਦੋਂ ਫਿਰ ਕਾਹਲੀ 'ਚ ਫੈਸਲੇ ਲੈਂਦੇ ਨੇ। ਉਦੋਂ ਥੋੜ੍ਹਾ ਪੈਨਿਕ ਵੀ ਕ੍ਰੀਏਟ ਹੁੰਦਾ ਅਤੇ ਉਸ ਵੇਲੇ ਜਾ ਕੇ ਫਿਰ ਬਹੁਤ ਗਲਤ ਫੈਸਲੇ ਵੀ ਕਰਦੇ ਨੇ। ਇਸ ਕਰਕੇ ਅਸੀਂ ਕਿਸ ਤਰ੍ਹਾਂ ਦੇ ਚੈਲੰਜਸ ਉਹਨਾਂ ਨੂੰ ਆ ਰਹੇ ਨੇ ਜਿਹੜੇ ਪਹਿਲਾਂ ਤਿਆਰੀ ਨਹੀਂ ਕਰਦੇ, ਉਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਅੰਮ੍ਰਿਤਾ ਭੋਗਲ ਨੇ ਜਿਹੜੇ ਕਿ ਮੌਰਗੇਜ ਦੇ ਸੈਕਟਰ 'ਚ ਕੰਮ ਕਰਦੇ ਨੇ ਅਤੇ ਹਰ ਰੋਜ਼ ਇਸ ਤਰ੍ਹਾਂ ਦੀ ਸਿਚੁਏਸ਼ਨ 'ਚ ਫਸੇ ਹੋਏ ਕਮਿਊਨਿਟੀ ਦੇ ਮੈਂਬਰਸ ਨਾਲ ਡੀਲ ਕਰਦੇ ਨੇ। ਹਾਂਜੀ ਅੰਮ੍ਰਿਤਾ ਜੀ, ਕੀ ਹਾਲ ਚਾਲ ਤੁਹਾਡੇ? ਥੈਂਕ ਯੂ ਸ਼ਮੀਲ ਜੀ, ਥੈਂਕ ਯੂ। ਤੁਹਾਡੇ ਕੋਲ ਫਿਰ ਜਿਵੇਂ ਕਹਿੰਦੇ ਨੇ ਆਪਣੇ ਇੰਡੀਆ ਦੇ ਵਿੱਚ ਨਾ ਮੈਂ ਦੇਖਿਆ ਕਿ ਵੀ ਜਿਹੜੇ ਹੌਸਪੀਟਲ ਨੇ ਜਾਂ ਡਾਕਟਰਸ ਨੇ ਉਹ ਕਹਿੰਦੇ ਨੇ ਵੀ ਸਾਡੇ ਕੋਲ ਨਾ ਬੰਦਾ ਉਦੋਂ ਆਉਂਦਾ ਜਦੋਂ ਬਿਲਕੁਲ ਆਖਰੀ ਸਟੇਜ 'ਤੇ ਹੁੰਦਾ। ਪਹਿਲਾਂ ਜਦੋਂ ਰਾਈਟ ਟਾਈਮ ਹੁੰਦਾ ਉਦੋਂ ਠੀਕ ਕਰਾਉਣ ਦਾ, ਉਦੋਂ ਫਿਰ ਉਹ ਜਿਹੜੇ ਦੂਸਰੇ ਛੋਟੇ ਨੀਮ ਹਕੀਮ ਹੁੰਦੇ ਨੇ ਪਿੰਡਾਂ 'ਚ ਵੀ ਉਹਨਾਂ ਕੋਲ ਘੁੰਮਦੇ ਰਹਿੰਦੇ ਨੇ ਅਤੇ ਸਾਡੇ ਕੋਲ ਉਦੋਂ ਆਉਂਦੇ ਨੇ ਜਦੋਂ ਬਿਮਾਰੀ ਬਿਲਕੁਲ ਕੰਟਰੋਲ ਤੋਂ ਬਾਹਰ ਹੋ ਗਈ ਹੁੰਦੀ ਹੈ। ਸੋ ਤੁਹਾਡੇ ਨਾਲ ਮੌਰਗੇਜ ਵਾਲੇ ਇੱਦਾਂ ਕਰ ਰਹੇ ਨੇ? ਬਹੁਤ ਜ਼ਿਆਦਾ ਹੋ ਰਿਹਾ, ਅਤੇ ਤਾਂ ਹੀ ਇਟਸ ਇੰਪੋਰਟੈਂਟ ਕਿ ਉਹਨਾਂ ਦੀ ਪ੍ਰੀ ਪਲੈਨਿੰਗ ਅਤੇ ਸਾਰਾ ਕੁਛ ਪਹਿਲਾਂ ਤੋਂ ਕਰਨ, ਐਸਪੈਸ਼ਲੀ ਕਿ ਇਹਨਾਂ ਦੇ ਰਿਨਿਊਅਲਸ ਆ ਰਿਹਾ। ਹੁਣ ਜੇ ਆਪਾਂ ਦੇਖੋ ਇੱਕ ਤਾਂ ਰਿਨਿਊਅਲਸ ਅਤੇ ਇੱਕ ਪ੍ਰੀ ਕੰਸਟਰਕਸ਼ਨ ਆ। ਜੋ ਆਪਾਂ ਸ਼ਮੀਲ ਜੀ ਰਿਨਿਊਅਲਸ ਦੀ ਗੱਲ ਕਰੀਏ 90% ਜਿਹੜੇ ਰਿਨਿਊਅਲਸ ਆ ਰਹੇ ਉਹਨਾਂ ਦੇ ਰੇਟ ਡਬਲ ਹੋਣਗੇ ਅੱਜ, ਬਿਕੋਜ਼ ਉਹਨਾਂ ਦੇ ਰੇਟ ਉਦੋਂ 2-3% 'ਤੇ ਸੀਗੇ। ਫਿਕਸਡ ਵੀ ਉਦੋਂ 3% ਤਾਂ ਮਿਲ ਹੀ ਰਹੀ ਸੀ 2.99। ਹੁਣ ਸ਼ਮੀਲ ਜੀ ਮੈਂ ਐਗਜ਼ਾਮਪਲ ਦਊਂਗੀ, ਕਲਾਇੰਟ ਉਹਨਾਂ ਦਾ ਰੇਟ 2.99 ਸੀਗਾ ਅਤੇ ਉਹ ਸਕੋਸ਼ੀਆ ਬੈਂਕ ਨਾਲ ਸੀਗੇ ਅਤੇ 4 ਸਾਲ ਦੀ ਟਰਮ ਲਿੱਤੀ ਸੀ ਉਹਨਾਂ ਨੇ ਉਦੋਂ। ਅਤੇ ਹੁਣ ਰਿਨਿਊਅਲ ਨੋ ਪ੍ਰੋਬਲਮ, ਸਕੋਸ਼ੀਆ ਬੈਂਕ ਇਜ਼ ਵਿਲਿੰਗ ਟੂ ਰਿਨਿਊ ਦੈਮ ਐਟ 6.02%। ਓਕੇ, ਆਲਮੋਸਟ ਡਬਲ ਹੋ ਗਿਆ ਰੇਟ। ਕਹਿੰਦੇ ਕਿ ਰਿਨਿਊਅਲ ਤਾਂ ਠੀਕ ਆ, ਬਟ ਅਸੀਂ ਉਹ ਐਕਸਟਰਾ ਪੇਮੈਂਟ ਅਫੋਰਡ ਹੀ ਨਹੀਂ ਕਰ ਸਕਦੇ। ਉਹਨਾਂ ਦੀ ਪੇਮੈਂਟ ਸੀਗੀ 2700 ਪਹਿਲਾਂ, ਅਤੇ ਹੁਣ ਉਹਨਾਂ ਦੀ ਪੇਮੈਂਟ ਇਜ਼ ਆਲਮੋਸਟ ਐਟ 39 ਨਹੀਂ ਐਕਚੁਅਲੀ 4600। ਓਕੇ, ਅਤੇ ਉਹਨਾਂ ਨੇ ਮੈਨੂੰ ਪੁੱਛਿਆ ਸਾਡੀ ਕੀ ਆਪਸ਼ਨਸ, ਅਸੀਂ ਕੀ ਕਰ ਸਕਦੇ ਹਾਂ। ਮੈਂ ਕਿਹਾ ਦ ਓਨਲੀ ਆਪਸ਼ਨ ਐਟ ਦਿਸ ਪੁਆਇੰਟ ਇਜ਼ ਕਿ ਆਪਾਂ ਰੀਫਾਈਨੈਂਸ ਕਰੀਏ, ਨਾਟ ਟੂ ਰਿਮੂਵ ਐਕੁਇਟੀ। ਮੈਂ ਇਹਨਾਂ ਨੂੰ ਨਹੀਂ ਕਹਿ ਰਹੀ ਕਿ ਤੁਸੀਂ ਐਕੁਇਟੀ ਕੱਢੋ। ਰੀਫਾਈਨੈਂਸ ਕਰਨ ਨੂੰ ਫਰੋਮ 26 years ਟੇਕ ਇਟ ਬੈਕ ਟੂ 30 years। ਉਹਦੇ ਵਿੱਚ ਇਹਨਾਂ ਨੂੰ 4 ਸਾਲ ਐਕਸਟਰਾ ਮਿਲ ਜਾਂਦੇ ਅਤੇ ਦ ਸਪਰੈਡ ਇਜ਼ ਓਵਰ 30 years, ਅਤੇ ਉਹਦੇ ਨਾਲ ਇਹਨਾਂ ਦੀ ਪੇਮੈਂਟ 3900 'ਤੇ ਚਲ ਜਾਂਦੀ ਆ, ਤਾਂ ਵੀ $700 ਦਾ ਫਰਕ ਹੈਗਾ ਆ। ਸੋ ਦੈਟ ਇਜ਼ ਆਪਸ਼ਨਸ ਕਿ ਯੂ ਕੈਨ, ਮੇਬੀ ਇਟ ਇਜ਼ ਨਾਟ ਦ ਬੈਸਟ ਆਪਸ਼ਨ, ਬਟ ਜੇ ਤੁਸੀਂ ਕੁਆਲੀਫਾਈ ਕਰਦੇ ਆ ਦੈਨ ਟੇਕ ਐਡਵਾਂਟੇਜ ਆਫ ਦੈਟ, ਐਸਪੈਸ਼ਲੀ ਤੁਸੀਂ ਯੂਵ ਪੇਡ ਡਾਊਨ ਐਟਲੀਸਟ। ਇਹਨਾਂ ਨੇ ਤਾਂ 4 ਸਾਲ ਪੇ ਕੀਤੇ ਹੋਏ ਸੀ। ਸੈਕਿੰਡ ਥਿੰਗ, ਆਹੀ ਕਲਾਇੰਟ ਦੀ ਸਿਚੁਏਸ਼ਨ 'ਚ ਜਿਹਨਾਂ ਦੀ ਅਸੀਂ ਕ੍ਰੈਡਿਟ ਬਿਊਰੋ ਚੈੱਕ ਕੀਤੀ, ਉਹਨਾਂ ਕੋਲ 2 ਕਾਰ ਲੋਨ ਆ। ਦਿਸ ਇਜ਼ ਵੈਰੀ ਇੰਪੋਰਟੈਂਟ ਸ਼ਮੀਲ ਜੀ। 2 ਕਾਰ ਲੋਨ ਆ, ਉਹ ਦੋਨਾਂ 'ਤੇ $900 ਦੇ ਰਹੇ ਮਹੀਨੇ ਦਾ, ਅਤੇ ਟੋਟਲ ਲੋਨ ਇਜ਼ ਅਬਾਊਟ $35,000, ਅਤੇ ਇਹਨਾਂ ਦੀ ਮੌਰਗੇਜ ਹੁਣ 6 ਲੱਖ ਦੀ ਹੈ। ਮੈਂ ਉਹਨਾਂ ਨੂੰ ਕਿਹਾ ਤੁਸੀਂ ਕਿਉਂ ਨਹੀਂ 635 ਦੀ ਮੌਰਗੇਜ ਲੈ ਲੈਣੇ। 635 ਦੀ ਤੁਹਾਡੀ ਮੌਰਗੇਜ $200 ਨਾਲ ਵੱਧ ਜੂਗੀ, ਪਰ ਤੁਸੀਂ 900 ਉੱਥੋਂ ਬਚਾ ਰਹੇ। ਨੈਟ ਤੁਹਾਡੀ ਕੈਸ਼ ਫਲੋ ਵਿਲ ਬੀ ਬੈਟਰ ਬਾਈ $700। ਬਿਕੋਜ਼ ਸ਼ਮੀਲ ਜੀ ਅੱਜ ਦੇ ਟਾਈਮ 'ਚ ਇਟਸ ਆਲ ਅਬਾਊਟ ਸਸਟੇਨਿੰਗ ਕਿ ਹਾਊ ਵੀ ਕੈਨ ਅਫੋਰਡ ਐਵਰੀ ਮੰਥ। ਅਤੇ ਮੈਂ ਉਹਨਾਂ ਨੂੰ ਸਮਝਾਇਆ, ਕਹਿੰਦੇ ਸਾਡਾ ਕਰੰਟ ਰੇਟ, ਇੰਟਰਸਟ ਰੇਟ ਔਨ ਦ ਕਾਰ ਲੋਨਸ ਇਜ਼ ਅਬਾਊਟ 4%, ਮੌਰਗੇਜ ਇਜ਼ ਐਟ 6%। ਮੈਂ ਕਿਹਾ 100% you are right that maybe you're paying a higher, slightly higher interest rate, but let's talk about ਜੋ ਤੁਹਾਡੀ difficulty ਕੀ ਅੱਜ। ਕਹਿੰਦਾ ਸਾਡੀ ਅੱਜ difficulty ਹੈ ਕਿ cash flow ਆ monthly।
ਮੈਂ ਕਿਹਾ by adding 30,000 spread over 30 years ਤੁਹਾਡੀ $700 ਤੁਸੀਂ right away ਬਚਾ ਲੈਂਦੇ ਆ। So these are things that you can pre-plan by talking before your renewal. ਹੁਣ ਇਹਨਾਂ ਦੀ renewal September 30th ਹੈ, ਹਜੇ ਸਾਡੇ ਕੋਲ time ਹੈਗਾ। We've already started the conversation. ਅਸੀਂ ਇਹ conversation beginning of August ਸ਼ੁਰੂ ਕਰਤੀ ਸੀਗੀ। ਜੇ ਤੁਸੀਂ ਬਿਲਕੁਲ ਲਾਸਟ ਮਹੀਨੇ ਜਾ ਕੇ ਕਰੋਗੇ ਫਿਰ ਤਾਂ ਤੁਹਾਨੂੰ ਆਪਸ਼ਨ ਹੀ ਨਹੀਂ ਹੈ ਕਿ ਸੋਚਣ ਲਈ ਵੀ ਟਾਈਮ ਨਹੀਂ ਸੋਚਣ ਨਹੀਂ ਟਾਈਮ ਤੇ ਰੀਨਿਊ ਜੋ ਆਪਾਂ ਰੀਫਾਈਨੈਂਸ ਵੀ ਕਰਨਾ ਉਹਨੂੰ ਵੀ ਟਾਈਮ ਲੱਗਣਾ ਜਾਂ ਫਿਰ ਤੁਹਾਨੂੰ ਰੀਨਿਊਅਲ ਕਰਾਉਣੀ ਪੈਣੀ ਆ। ਸੋ ਐਵਰੀ ਸਿਚੁਏਸ਼ਨ ਇਜ਼ ਡਿਫਰੈਂਟ। ਲਾਈਕ ਕਈ ਠੀਕ ਆ ਹੁਣ ਕਿੰਨਾ ਦੇ ਰੀਨਿਊਅਲਸ ਆ ਰਹੇ ਦੇ ਕੈਨ ਅਫੋਰਡ ਇਟ ਬਟ ਆਈ ਕੈਨ ਟੈਲ ਯੂ ਮੈਜੋਰਿਟੀ ਕੈਨ ਨਾਟ ਅਫੋਰਡ ਇਟ। ਸੋ ਇਟ ਇਜ਼ ਸੋ ਇੰਪੋਰਟੈਂਟ ਕਿ ਤੁਸੀਂ ਪਲਾਨ ਕਰੋ ਅਤੇ ਅੰਡਰਸਟੈਂਡ ਕਰੋ ਕਿ ਤੁਹਾਡੇ ਕੀ ਐਗਜ਼ੈਕਟ ਪ੍ਰੋਬਲਮਸ ਆ। ਨੰਬਰ 1 ਨੰਬਰ 2 ਜਾਂ ਤੁਸੀਂ ਆਪਣੇ ਸੈਲਫ ਨੂੰ ਕਹੋ ਓਕੇ ਆਈ ਰੀਨਿਊ ਇਟ ਐਟ ਟੂਡੇਜ਼ ਰੇਟ। ਮੈਂ ਹੋਰ ਕਿਹੜੇ ਖਰਚੇ ਘਟਾ ਸਕਦਾ ਬਿਕੋਜ਼ ਯੂ ਹੈਵ ਟੂ ਐਡਜਸਟ ਬਿਕੋਜ਼ ਆਪਣੇ ਇਨਕਮਸ ਤਾਂ ਇੰਨੀਆਂ ਵਧੀਆਂ ਨਹੀਂ ਬਟ ਆਪਣੇ ਰੇਟਸ ਹੈਵ ਗੋਨ ਅਪ, ਆਪਣੇ ਪੇਮੈਂਟਸ ਹੈਵ ਗੋਨ ਅਪ। ਆਪਦੇ ਸੈਲਫ ਨੂੰ ਪੁੱਛੋ ਵੇਅਰ ਕੈਨ ਆਈ ਕੱਟ ਐਂਡ ਵਿਚ ਕਾਸਟਸ ਕੈਨ ਆਈ ਕੱਟ ਟੂ ਸਸਟੇਨ ਦ ਐਕਸਟਰਾ ਪੇਮੈਂਟ। ਸ਼ਿਮਲ ਜੀ ਇੱਕ ਲਾਸਟ ਪੁਆਇੰਟ ਵੈਨ ਇਟ ਕਮਸ ਟੂ ਰੀਨਿਊਅਲਸ ਕਾਫੀ ਕਲਾਇੰਟਸ ਹੁਣ ਪੁੱਛ ਰਹੇ ਆ ਅਸੀਂ ਵੇਰੀਏਬਲ ਲਈਏ ਫਿਕਸ ਲਈਏ ਬਿਕੋਜ਼ ਫਿਕਸ ਰੇਟਸ ਵੀ ਵੱਧ ਗਿਆ। ਪਹਿਲਾਂ ਕਾਫੀ ਗੈਪ ਸੀਗਾ ਵੇਰੀਏਬਲ ਅਤੇ ਫਿਕਸ 'ਚ ਅਤੇ ਅਸੀਂ ਸਾਰਿਆਂ ਨੂੰ ਕਹਿ ਰਹੇ ਸੀ ਸ਼ੋਰਟ ਟਰਮ ਫਿਕਸ ਲੈ ਲਓ 2 ਸਾਲ ਜਾਂ 3 ਸਾਲ। ਪਰ ਹੁਣ ਤਾਂ ਫਿਕਸ ਰੇਟ ਅਤੇ ਵੇਰੀਏਬਲ ਰੇਟ ਦਾ ਕਿਹੜਾ ਗੈਪ ਉਹ ਘੱਟ ਹੋਈ ਜਾਂਦਾ, ਫਿਕਸ ਰੇਟ ਵੀ ਬਹੁਤ ਵੱਧ ਗਿਆ। ਹੁਣ ਅਗੇਨ ਉਹ ਕੁਐਸਚਨ ਆ ਰਿਹਾ ਫਿਕਸ ਰੇਟ ਜਾਂ ਵੇਰੀਏਬਲ ਰੇਟ। ਵੇਰੀਏਬਲ ਰੇਟ ਇਜ਼ ਕਲੋਜ਼ ਟੂ 7%. Fixed rates are close to 6.5%. The question is ਕੀ ਕਰੀਏ? My personal advice is if the gap between variable and fixed is less than 0.75 take variable. ਤੁਸੀਂ ਕਹੋਗੇ why take variable? Because ਜਦੋਂ variable ਰਹਿਣੇ ਜਦੋਂ fixed ਥੋੜ੍ਹੇ ਜਿਹੇ stabilize ਹੋ ਗਏ you can convert any time with no penalty. Because to fix yourself at close to 7% is very high, Shamil ji. Yeah, ਪਰ ਇਹ ਨਹੀਂ ਕਿ ਜੇ ਤੁਹਾਨੂੰ ਫਿਕਸਡ ਘੱਟ 'ਚ ਮਿਲ ਰਿਹਾ ਜਿਵੇਂ ਜੋ ਤੁਹਾਨੂੰ ਫਿਕਸਡ the gap between variable and fixed is more than 0.75 then I will say take a short term fixed rate. Short term ਮੈਂ ਜ਼ਰੂਰ ਕਵਾਂਗੀ avoid locking yourself for more than 4-5 years. ਬਾਕੀ ਹੁਣ ਇਹਦੇ 'ਚ ਕੀ ਵੀ ਪ੍ਰੋਬਲਮ ਹੈ ਕਿ ਨਾ ਸਿਰਫ ਇਹੀ ਨਹੀਂ ਕਿ ਤੁਹਾਡੀ ਪੇਮੈਂਟ ਵਧਣੀ ਹੈ ਨਾਲ ਨਾਲ ਲੋਕਾਂ ਦੇ ਕੰਮ ਵੀ ਘਟੇ ਹੋਏ ਨੇ ਨਾ। ਠੀਕ ਹੈ ਦੋ ਪਾਸਿਓਂ ਮਾਰ ਪੈ ਰਹੀ ਹੈ ਸਾਰੇ ਪਾਸਿਓਂ ਮਾਰ ਪੈ ਰਿਹਾ। ਇਨਕਮ ਵੀ ਘਟੀ ਹੋਈ ਆ, ਖਰਚੇ ਵੀ ਵਧੇ ਹੋਏ ਆ। ਗਰੋਸਰੀਜ਼ ਦੇਖ ਲਓ, ਗੈਸ ਦੇਖ ਲਓ, ਮੌਰਗੇਜ ਹੁਣ ਕਿਹੜੀ ਇਨਫਲੇਸ਼ਨ ਗਈ ਆ ਉੱਪਰ। ਆ ਮਹੀਨੇ ਕਿਹੜੀ ਰਿਪੋਰਟ ਆਈ ਆ ਬਿਗੇਸਟ ਕੰਟਰੀਬਿਊਟਰ ਕੀ ਸੀ ਆਈ ਸੀਗੀ ਗਰੋਸਰੀਜ਼ ਗੈਸ ਅਤੇ ਕਾਸਟ ਆਫ ਬੋਰੋਇੰਗ ਵਾਜ਼ ਦ ਬਿਗੇਸਟ ਕੰਟਰੀਬਿਊਟਰ। ਇਹ ਆਪਣਾ ਇੱਕ ਵਿੱਚੋਂ ਨਾਲ ਇਹ ਵੀ ਥੋੜ੍ਹਾ ਜਿਹਾ ਵਿੱਚੋਂ ਕੁਐਸਚਨ ਅਸੀਂ ਜ਼ਿਆਦਾ ਵੈਸੇ ਐਂਡ 'ਤੇ ਲਵਾਂਗੇ। ਹਾਂਜੀ ਪਰ ਇਹ ਹੈ ਕਿ ਜਦੋਂ ਹੁਣ ਜਿਹੜੇ ਮੌਰਗੇਜ ਕੰਸਲਟੈਂਟ ਨੇ ਇਹ 1% ਅਮਾਊਂਟ ਵਾਲਾ ਜਿਹੜਾ ਹੈ ਚੱਲਦਾ ਰੀਫਾਈਨਾਂਸ 'ਤੇ ਇਹ ਦੇਣਾ ਪੈਂਦਾ ਕਹਿੰਦੇ ਦੇਣਾ ਪਊਗਾ। ਕਿਉਂ ਦੇਣਾ ਪਊਗਾ 1%? ਕਿਉਂਕਿ ਇਹ ਬੜਾ ਕਾਮਨ ਬਣੀ ਹੋਈ ਗੱਲ। ਮੈਂ ਇਹਦੇ ਸਵਾਲ 'ਚੋਂ ਇਹ ਗੱਲ ਰਿਫਲੈਕਟ ਹੁੰਦੀ ਹੈ ਲੋਕਾਂ ਨੇ ਸਮਝਣਾ ਸ਼ੁਰੂ ਕਰ ਦਿੱਤਾ ਜਿਵੇਂ ਇਹ ਰੂਲ ਹੁੰਦਾ ਕੋਈ। No, there is no rule absolutely that you have to pay 1% at refinance or at renewal. Kyo? Renewal that you should be able to renew directly with your lender and negotiate. ਤੁਸੀਂ negotiate ਜੋ ਤੁਹਾਨੂੰ ਕਹਿ ਰਹੇ ਹਾਂ ਅਸੀਂ ਅੱਜ ਤੁਹਾਨੂੰ 3 ਸਾਲ ਤੇ 6.4 ਦੇਵਾਂਗੇ। Negotiate with them. Don't just take it. You have to negotiate with them. ਤੁਹਾਡਾ ਰਾਈਟ ਹੈ ਤੁਹਾਡਾ ਰਾਈਟ ਹੈ negotiate ਕਰਨਾ। ਹਾਂਜੀ and there is no fee, no payment to be made at renewal. ਦੇਖੋ ਅਸਲ 'ਚ ਇਹ ਵੀ ਸਾਡੇ ਇਹ ਹੋ ਗਿਆ ਵੀ ਜਿਵੇਂ ਬੈਂਕ ਸਾਨੂੰ ਲੋਨ ਦੇ ਕੇ ਸਾਡੇ 'ਤੇ ਅਹਿਸਾਨ ਕਰ ਰਿਹਾ। ਹਾਂਜੀ ਅਸੀਂ ਅੰਦਾਜ਼ਾ ਨਹੀਂ ਲਾਉਂਦੇ ਕਿ ਬੈਂਕ ਇਹਨਾਂ 'ਚੋਂ ਕਿੰਨਾ ਪੈਸਾ ਬਣਾ ਰਹੇ ਨੇ। ਆਲਮੋਸਟ ਦੁੱਗਣੇ ਪੈਸੇ ਜਿੰਨਾ ਅਸੀਂ ਜਿੰਨੇ ਦਾ ਸਾਡਾ ਲੋਨ ਹੈ ਉਸ ਤੋਂ ਦੁੱਗਣੇ ਪੈਸੇ ਅਸੀਂ ਬੈਂਕ ਨੂੰ ਦਿੰਦੇ ਹਾਂ। ਹਾਂਜੀ ਨਹੀਂ ਡੈਫੀਨੇਟਲੀ ਕਿਉਂਕਿ ਜਿਹੜੇ ਆਪਣੇ ਕੁਛ ਜੋ ਮਾਰਕੀਟ 'ਚ ਲੋਕ ਕੰਮ ਕਰਦੇ ਨੇ ਉਹਨਾਂ ਨੇ ਇੱਦਾਂ ਬਣਾ ਦਿੱਤਾ ਪਿਛਲੇ ਟਾਈਮ 'ਚ। ਦੇਖੋ ਹੁਣ ਟਾਈਮ ਬੁਰਾ ਆਇਆ ਜਿਹੜੇ ਬਹੁਤ ਸਾਰੇ ਮੌਰਗੇਜ ਕੰਸਲਟੈਂਟ ਸੀ ਨਾ ਉਹ ਇਸ ਤਰ੍ਹਾਂ ਗੱਲ ਕਰਦੇ ਸੀ ਜਿਵੇਂ ਇੰਡੀਆ ਦੇ ਵਿੱਚ ਕੋਈ ਬੰਦਾ ਪੁਲਿਸ ਸਟੇਸ਼ਨ 'ਤੇ ਗਿਆ ਥਾਣੇਦਾਰ ਜਿਵੇਂ ਗੱਲ ਕਰਦਾ ਹੁੰਦਾ ਨਾ ਇਸ ਤਰ੍ਹਾਂ ਸਵਾਲ ਕਰਨਾ ਸ਼ੁਰੂ ਕਰ ਦਿੱਤਾ ਸੀ ਉਹਨਾਂ ਨੇ। ਕਿਉਂਕਿ ਲੋਕਾਂ ਨੇ ਵੀ ਸਾਡੇ ਦੌੜ ਲਾਈ ਹੋਈ ਸੀ। ਆਈ ਵੁੱਡ ਸੇ ਗਲਤੀ ਆਪਣੇ ਲੋਕਾਂ ਦੀ ਸੀਗੀ ਬਿਕੋਜ਼ ਇੰਨਾ ਉਹਨਾਂ ਨੇ ਉਹ ਚੁੱਕਿਆ ਹੋਇਆ ਸੀ ਕਿ ਇਟ ਵਾਜ਼ ਰੋਂਗ।
But it is very clear, renewal that there should be no fees paid and you should be able to negotiate with the lender directly. ਤੇ ਜੇ ਆਪਾਂ ਰੀਫਾਈਨੈਂਸ ਦੀ ਵੀ ਗੱਲ ਕਰੀਏ, ਰੀਫਾਈਨੈਂਸ ਦੇ ਵੀ there should not be any fees. ਕਿਉਂ ਫੀਸ ਦੇਣੀ if there is no fees to be paid? ਦੇਖੋ ਸ਼ਿਮੀ ਜੀ, the lenders that charge fees are B lenders. That is not a broker fee, that is a lender fee. ਉਹ fee directly lender ਕੋਲ ਜਾਂਦੀ ਹੈ, ਕਿਹੜੀ ਉਹਨਾਂ ਦੀ approval ਵੀ ਹੁੰਦੀ ਹੈ, ਉਹਦੇ 'ਤੇ clearly ਲਿਖਿਆ ਹੁੰਦਾ ਹੈ. So no fee should be remitted to the mortgage broker or agent or consultant directly. ਅੰਮ੍ਰਿਤਾ ਜੀ, ਤੁਸੀਂ ਜਿਹੜੀ ਗੱਲ ਕਰ ਰਹੇ ਸੀ, ਹੁਣ ਅੱਗੇ ਇਸ਼ੂ ਹੈਗਾ ਜਿਹੜੇ ਬੁੱਕ ਕਰਵਾਏ ਨੇ ਪ੍ਰੀ ਕੰਸਟਰਕਸ਼ਨ 'ਚ, ਹਾਂਜੀ, ਉਹਨਾਂ ਦੀ ਕਲੋਜ਼ਿੰਗ ਨੇੜੇ ਆਈ ਹੈ ਤੇ ਉਹਨਾਂ ਨੇ ਵੀ ਬੜੇ ਲੋਕਾਂ ਨੂੰ ਬੁਖਾਰ ਚੜਾਇਆ ਹੋਇਆ. ਬਹੁਤ ਪ੍ਰੋਬਲਮ ਆ ਰਹੀ ਉਹਨਾਂ ਨੂੰ ਕੁਆਲੀਫਿਕੇਸ਼ਨ 'ਚ, ਬਿਕੋਜ਼ ਰੇਟ ਜ਼ਿਆਦਾ ਹੈਵ ਗੋਨ ਮਚ ਹਾਇਰ ਜਦੋਂ ਉਹਨਾਂ ਨੇ ਲਿੱਤੇ ਸੀਗੇ. ਮੇਬੀ ਦ ਅਫੋਰਡੇਬਿਲਿਟੀ ਵਾਜ਼ ਦੇਅਰ, ਬਟ ਅੱਜ ਅਫੋਰਡੇਬਿਲਿਟੀ ਨਹੀਂ ਹੈਗੀ. ਇੱਕ ਤਾਂ ਕੁਆਲੀਫਿਕੇਸ਼ਨ 'ਚ ਪ੍ਰੋਬਲਮ ਆ. ਸੈਕੰਡਲੀ ਉਹਨਾਂ ਨੂੰ ਆ ਵੀ ਡਰ ਆ ਕਿ mortgage payment is so much higher than the rent income. ਉਹਨਾਂ ਦਾ ਕਿਹੜਾ it will be a negative cash flow ਹੋਊਗਾ ਉਹਨਾਂ ਨੂੰ ਘਰ 'ਚ. So there's double edge problems ਕਿਹੜੇ ਸਪੈਸ਼ਲ ਕਿਨਾਂ ਨੇ rental ਵਾਸਤੇ ਘਰ ਲਿੱਤੇ ਹੋਏ ਆ. But ਚਲੋ let's leave that on the side. Shamir ji, today the biggest problem you have to decide, ਜੋ ਤੁਹਾਨੂੰ ਪਤਾ ਕਿ ਤੁਹਾਡੀ closing by February 2024 ਆ ਰਹੀ ਹੈ or ਇਹ December 'ਚ ਵੀ ਆ ਰਹੀ ਹੈ, start working on it today. That is my biggest advice to them, because ਇਹਦੇ ਵਿੱਚ problems ਆ ਕਿ do you need more down payment? ਸ਼ਾਇਦ ਤੁਸੀਂ 20 down ਕਰ ਚੁੱਕੇ ਆ, but you have to ask yourself ਕਿ ਚਲੋ 20 ਨਾਲ do I qualify? If no, you need to arrange for more money. ਉਹਦੇ ਲਈ ਵੀ ਟਾਈਮ ਚਾਹੀਦਾ. ਉਹਦੇ ਲਈ ਵੀ ਟਾਈਮ ਚਾਹੀਦਾ ਆ ਕਿ do you need more down payment? ਸੈਕਿੰਡ ਚੀਜ਼ ਹੈ, ਜੋ ਤੁਹਾਨੂੰ ਪਤਾ ਕਿ ਹਾਂ ਉਦੋਂ ਲੈ ਲਿਆ, ਸੋਚਿਆ ਸੀ ਕਿ ਚਲੋ ਅਸੀਂ, ਕਾਫੀ ਬੰਦੇ ਨੇ ਅੱਧਾ ਵੀ ਸੋਚ ਕੇ ਲਿੱਤਾ ਸੀ ਨਾ ਕਿ ਅਸੀਂ ਲੈ ਲਿਆ, as soon as prices go up ਅਸੀਂ ਫਲਿਪ ਕਰ ਦਾਂਗੇ, ਅਸੀਂ ਅਸਾਈਨਮੈਂਟ 'ਚ ਵੇਚ ਦਾਂਗੇ. ਹੁਣ ਤੁਸੀਂ ਦੇਖ ਲਓ ਅਸਾਈਨਮੈਂਟ ਦੇ ਕਿੰਨੀਆਂ ਸੇਲਸ ਆ, ਕੁਛ ਨਹੀਂ ਵਿਕ ਰਿਹਾ. ਹੁਣ ਗਲ 'ਚ ਪਈਆਂ ਨੇ ਉਹ. ਹੁਣ ਨਾ ਅਸਾਈਨਮੈਂਟ 'ਚ ਵਿਕ ਰਿਹਾ, ਨਾ ਮੌਰਗੇਜ ਹੋਣੀ ਆ, ਤਾਂ ਤੁਹਾਡੇ ਕੀ ਆਪਸ਼ਨਸ ਆ? Shivaji, I don't like to encourage this, but if private is your only option, then you need to start looking at it beforehand. Dekho, we all know cost of borrowing with private is higher. But there is also another fact, the longer you wait, closer to the closing date, the higher the fees you will pay. Because kine tonu paise dene, onu vi pata tonu lod a. He will charge you 4-5% lender fee. On top of kera interest rate ਉਹਨੇ ਤੁਹਾਨੂੰ 12-13% charge ਕਰ ਲੈਣਾ. But if you'd work beforehand, you can go with the right lender, private lender, ਜਿਹਨੂੰ ਆਪਾਂ MIC ਕਹਿੰਦੇ ਆ. MICs ਹੁੰਦੇ ਆ mortgage investment corporations. They're very ethical and ਉਹ extra ਦਾ ਨਹੀਂ charge ਕਰਦੇ ਕਿ ਚਲੋ ਇਹਨੂੰ ਲੋੜ ਆ, ਬਹੁਤ ਲੋੜ ਆ, ਚਲੋ ਅਸੀਂ 2% ਹੋਰ charge ਕਰ ਲੈਂਦੇ ਆ. ਜੋ ਤੁਹਾਨੂੰ ਪਤਾ ਕਿ ਤੁਹਾਡੇ ਕੋਈ options ਨਹੀਂ and private is the option, start looking beforehand. You can find good lender. Aj we can find good privates at 80% loan to value ke uska 20 down karo at 9.49% with 2 to 3% fee, as opposed to 12% fee deni te 5% tuse lender fee deni. At lower ke tus 30% we down kar sakte hain. We have privates who are only charging 1% fee only, and their rates are close to 9.5%. So ਮੇਰਾ ਮਤਲਬ ਆ ਕਿ ਜੋ ਤੇਰੀ ਪ੍ਰੀ ਕੰਸਟਰਕਸ਼ਨ ਆ ਰਹੀ ਆ ਕਿ ਤੇ ਤੁਹਾਨੂੰ ਪਤਾ, ਸਟਾਰਟ ਵਰਕਿੰਗ ਔਨ ਇਟ. ਜੋ ਤੁਹਾਡੇ ਆਪਸ਼ਨਸ ਹੈਗੇ ਆ, ਲੈਟਸ ਸੀ. ਹੁਣ ਆਲ ਗਿਵ ਯੂ ਵਨ ਐਗਜ਼ਾਮਪਲ. ਸ਼ਿਮਿਲ ਜੀ, ਆਈ ਹੈਵ ਅ ਕਲਾਇੰਟ, ਉਹਨਾਂ ਨੇ ਪ੍ਰੀ ਕੰਸਟਰਕਸ਼ਨ ਇਨਵੈਸਟਮੈਂਟ ਲਿੱਤੀ ਸੀਗੀ ਲਾਸਟ 2 ਸਾਲ ਪਹਿਲਾਂ. ਇਨੀਸ਼ੀਅਲ ਕਲੋਜ਼ਿੰਗ ਲਾਸਟ ਈਅਰ ਸੀਗੀ ਅਤੇ ਰੇਟਸ ਵੱਧ ਗਏ ਸੀਗੇ, ਪਰ ਅੰਨੇ ਨਹੀਂ ਵੱਧਦੇ ਸੀਗੇ. ਅਸੀਂ ਉਹਨਾਂ ਦੀ ਕਲੀਨ, ਆਈ ਹੈਡ ਐਨ ਅਪਰੂਵਲ ਫॉर them. ਫਿਰ ਉਹਨਾਂ ਨੇ 20 ਡਾਊਨ ਕਰ ਚੁੱਕੇ ਸੀਗੇ, ਬਿਲਡਰ ਨੇ ਐਕਸਟੈਂਡ ਕਰਤੀ ਬਾਈ 1 year. ਹੁਣ ਉਹਨਾਂ ਦੀ ਕਲੋਜ਼ਿੰਗ ਨਵੰਬਰ ਆ ਰਹੀ ਆ. ਵੈਰੀ ਵੈਰੀ ਨਾਈਸ ਕਪਲ, ਦੇ ਗੋਟ ਇਨ ਟੱਚ ਵਿਥ ਮੀ ਇਨ ਜੁਲਾਈ. ਅਤੇ ਅੱਜ ਦੇ ਹਿਸਾਬ ਨਾਲ 20% ਡਾਊਨ ਨਾਲ ਉਹਨਾਂ ਦੀ ਨਹੀਂ ਕਲੋਜ਼ਿੰਗ ਹੋ ਸਕਦੀ. ਸੋ ਅਸੀਂ ਕੀ ਕੀਤਾ? ਵਾਟ ਵਾਜ਼ ਅਵਰ ਆਪਸ਼ਨ? ਉਹਨਾਂ ਦੇ ਕਰੰਟ ਕਾਰ 'ਚ ਕਿਤੇ ਹੋਰ ਰਹਿੰਦੇ, ਉਹਨਾਂ ਦੀ ਕੋਈ ਮੌਰਗੇਜ ਨਹੀਂ ਹੈਗੀ. ਅਸੀਂ ਉਹਦੇ ਵਿੱਚੋਂ ਪੈਸੇ ਹੋਰ ਕਢਾ ਕੇ ਰੀਫਾਈਨੈਂਸ ਕਰਕੇ ਸਟੈਪ ਬਾਈ ਸਟੈਪ we removed equity from their current home, and we will use that equity to put more down on the second home jab ਉਹਨਾਂ ਦੀ mortgage ਕਰਾਵਾਂਗੇ. But it is a process. ਇਹਦੇ ਵਿੱਚ ਟਾਈਮ ਚਾਹੀਦਾ ਆ.
ਆ ਸਾਰਾ ਇੱਕ ਫੇਰ ਨਹੀਂ ਹੋ ਸਕਦਾ ਮਹੀਨਾ ਪਹਿਲਾਂ ਨਹੀਂ ਹੋ ਸਕਦਾ ਇਹ ਜੇ ਤੁਸੀਂ ਮਹੀਨਾ ਪਹਿਲਾਂ ਜਾਓਗੇ ਨਹੀਂ ਸੋ ਆਹ ਇਟ ਇਜ਼ ਵੈਰੀ ਮਚ ਤੁਹਾਡੀ ਪ੍ਰੀ ਕੰਸਟਰਕਸ਼ਨ ਆ ਰਹੀ ਆ ਆਪਦੇ ਕੰਸਲਟ ਕਰੋ ਗੱਲ ਕਰੋ ਕਿ ਹਾਂ ਮੇਰੀ ਹੋ ਸਕਦੀ ਹੈ ਨਹੀਂ ਹੋ ਸਕਦੀ ਸਟਾਰਟ ਵਰਕਿੰਗ ਬਿਫੋਰ ਕਿ ਤੁਹਾਨੂੰ ਪਤਾ ਕਿ ਓਕੇ ਇਫ ਯੂ ਨੀਡ ਮੋਰ ਡਾਊਨ ਕਿ ਤੁਸੀਂ ਗਿਫਟ ਲੈ ਸਕਦੇ ਆਪਦੀ ਫੈਮਿਲੀ ਤੋਂ ਕਈ ਇੰਡੀਆ ਤੋਂ ਲੈ ਕੇ ਆ ਰਹੇ ਆ ਪੈਸੇ ਉਹਨੂੰ ਵੀ ਤਾਂ ਟਾਈਮ ਚਾਹੀਦਾ ਹੈ ਨਾ ਉਹ ਕਿਹੜੇ ਇੱਕ ਦਿਨ 'ਚ ਆ ਜਾਣੇ ਨੇ ਕਈਆਂ ਨੇ ਉੱਥੇ ਕੁਝ ਵੇਚਣਾ ਹੁੰਦਾ ਕਈਆਂ ਨੇ ਵੇਚਣਾ ਹੁੰਦਾ ਉੱਥੇ ਪੈਸੇ ਲੈ ਕੇ ਆਉਣ ਨੂੰ ਸੋ ਦਿਸ ਇਜ਼ ਵੈਰੀ ਵੈਰੀ ਇੰਪੋਰਟੈਂਟ ਸ਼ਿਮਲ ਜੀ ਪ੍ਰੀ ਕੰਸਟਰਕਸ਼ਨ 'ਚ ਕਿ I'll give you one last example ਸ਼ਿਮਲ ਜੀ ਕਿ ਕਲਾਇੰਟ ਨੇ 3 ਸਾਲ ਪਹਿਲਾਂ ਜਦੋਂ ਰੇਟ ਬਹੁਤ ਲੋ ਸੀਗੇ ਪ੍ਰੋਫੈਸ਼ਨਲ ਕਲਾਇੰਟ ਸੀਗੇ ਉਹਨਾਂ ਨੇ ਓਕਵਿਲ 'ਚ ਕਾਰ ਲਿੱਤਾ 3 ਮਿਲੀਅਨ ਦਾ ਅੱਛਾ ਉਹਨਾਂ ਦੀ ਕਲੋਜ਼ਿੰਗ ਆਹ ਡਿਸੈਂਬਰ ਆ ਅਤੇ ਜਦੋਂ ਉਦੋਂ ਅਸੀਂ ਕੈਲਕੂਲੇਸ਼ਨ ਕੀਤੀ ਸੀਗੀ ਉਹਨਾਂ ਕੋਲ ਇੱਕ ਕਰੰਟ ਕਾਰ ਆ ਉਹਦੀ ਮੌਰਗੇਜ about 9 ਲੱਖ ਆ ਦੇ ਵੁੱਡ ਕੁਆਲੀਫਾਈ ਫੋਰ ਬੋਥ ਪ੍ਰੋਫੈਸ਼ਨਲ ਉਹਨਾਂ ਦੀ ਇਨਕਮ ਬਹੁਤ ਆ ਬਟ ਅੱਜ ਦੇ ਟਾਈਮ 'ਚ they can only qualify if they sell the current home. ਅੱਛਾ ਇੰਨਾ ਫਰਕ ਪੈ ਗਿਆ ਆ ਹੁਣ ਵੇਚਣ ਨੂੰ ਵੀ ਤਾਂ ਟਾਈਮ ਲੱਗੂਗਾ ਨਾ ਸੋ ਅਗੇਨ ਜੇ ਵੇਚਣਗੇ ਵੀ ਅੱਜ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਸਹੀ ਪ੍ਰਾਈਸ ਮਿਲੇ ਐਗਜ਼ੈਕਟਲੀ ਉੱਥੇ ਵੀ ਉਹਨਾਂ ਦਾ ਨੁਕਸਾਨ ਹੋਏਗਾ ਪ੍ਰੋਬਲਮ ਸੋ ਉੱਥੇ ਵੀ we started doing the homework before they have sold the home now we can close but ਇਹਦੀ ਵਿੱਚ ਪਲੈਨਿੰਗ ਚਾਹੀਦੀ ਸੀਗੀ ਸੋ these are things ਕਿ ਮੈਂ ਸਾਰੇ ਲਿਸਨਰਸ ਨੂੰ ਕਹਿੰਦੀ ਹਾਂ don't wait for last minute ਅੱਧਾ ਨਾ ਸੋਚੋ ਕਿ ਤੁਸੀਂ ਪਹਿਲਾਂ ਕਹਿੰਦੇ ਕਿ ਚਲੋ ਕੁਛ ਨਾ ਕੁਛ ਅਸੀਂ work out gone are those days ਕਿ ਕੁਛ ਨਾ ਕੁਛ ਹੋ ਸਕਦਾ ਹੁਣ ਬੈਂਕ ਵੀ ਟਾਈਟ ਹੋਏ ਨੇ ਬੈਂਕ ਵੀ ਬਹੁਤ ਟਾਈਟ ਹੈ ਬੈਂਕ ਬਹੁਤ ਜ਼ਿਆਦਾ ਡਿਊ ਡਿਲੀਜੈਂਸ ਕਰ ਰਹੀ ਹੈ 1% ਲੈ ਕੇ ਮੌਰਗੇਜ ਕਰਾਉਣ ਵਾਲੇ ਨੇ ਉਹਨਾਂ ਦਾ ਕੰਮ ਵੀ ਥੋੜਾ ਮੁਸ਼ਕਿਲ ਹੋ ਗਿਆ ਉਹਨਾਂ ਵਾਸਤੇ ਵੀ ਬਹੁਤ ਮੁਸ਼ਕਿਲ ਆ ਵੈਸੇ ਵੀ ਇਲੀਗਲ ਕੰਮ ਹੈ ਜਿਹਦੇ ਬਾਅਦ ਚ ਕਨਸੀਕੁਐਂਸਸ ਹੋਣ ਇਟ ਇਜ਼ 100% ਫਰਾਡ ਤੇ ਕਾਫੀ ਫਾਈਲਾਂ 1% ਦੇ ਕੇ ਮੌਰਗੇਜ ਲੈਣੀ ਤੇ ਮੌਰਗੇਜ ਦੇਣੀ ਇਹ ਸ਼ਰੇਆਮ ਇੱਕ ਇਲੀਗਲ ਗਲਤ ਕ੍ਰਿਮੀਨਲ ਐਕਟੀਵਿਟੀ ਚੱਲ ਰਹੀ ਹੈ ਜਿਹੜੀ ਸਾਰੇ ਪਾਰਟਨਰ ਬਣੇ ਹੋਏ ਔਰ ਮੁੜ ਕੇ ਫਸ ਵੀ ਰਹੇ ਨੇ ਹਾਂਜੀ ਤੇ ਸ਼ਮੀਲ ਜੀ ਆਪਾਂ ਉਹੀ ਗੱਲਾਂ ਸੁਣਦੇ ਆ ਨਾ ਕਿਹੜੀਆਂ ਫਾਈਲਾਂ ਥਰੂ ਜਾ ਰਹੀਆਂ ਤੁਸੀਂ ਕਿਹੜਾ ਕਰਦਾ ਉਹ ਤਾਂ ਨਾ ਨਹੀਂ ਦੱਸੂਗਾ ਕਿੰਨੀਆਂ ਫਾਈਲਾਂ ਪਕੜੀਆਂ ਜਾਂਦੀਆਂ ਆ ਅਸੀਂ ਫਿਰ ਸਾਡੇ ਕੋਲ ਆਉਂਦੇ ਨਾ ਉਹ ਕਿ ਹੁਣ ਸਾਡੇ ਵਾਸਤੇ ਕੁਝ ਕਰ ਦਿਓ ਸਾਡੀ ਫਾਈਲ ਆਹ ਬੈਂਕ 'ਚ ਨਹੀਂ ਹੋ ਸਕਦੀ ਰਿਨਿਊਅਲ ਵੀ ਨਹੀਂ ਹੁੰਦਾ ਫਿਰ ਉਸ ਤੋਂ ਵੀ ਡਰਦੇ ਨੇ ਕਿ ਦੂਜੇ ਬੈਂਕ ਜਾਣਾ ਪਿਆ ਤਾਂ ਫਿਰ ਸਾਰੀ ਫਾਈਲ ਖੁੱਲ ਜਾਏਗੀ ਪੁਰਾਣੀ ਤੇ ਇਟ ਇਜ਼ ਉਹੀ ਕਹਿੰਦੇ ਕਿ ਕੱਲਾ ਸ਼ਾਰਟ ਟਰਮ ਨਾ ਸੋਚੋ ਲੌਂਗ ਟਰਮ ਵੀ ਸੋਚੋ ਤੇ ਮਨੋਜ ਦਾ ਜੀ ਸਵਾਲ ਹੈ ਮਨੋਜ ਕਹਿੰਦੇ ਨੇ ਕਿ ਇਫ ਦਾ ਬਾਇਰ ਰਿਫਿਊਜ਼ਸ ਟੂ ਕਲੋਜ਼ 1 ਵੀਕ ਬਿਫੋਰ ਦਾ ਕਲੋਜ਼ਿੰਗ ਡੇਟ ਦੈਨ ਕੀ ਹੁੰਦਾ ਫਿਰ if buyer refuses ਫਿਰ of course ਕਿਹੜਾ ਉਹਨਾਂ ਦਾ ਡਿਪੋਜ਼ਿਟ ਆ because ਕਿਹੜੇ seller ਨੇ but yeah then the seller can keep the deposit and it goes to ਫਿਰ the legal ਚੱਲ ਜਾਂਦਾ ਨਾ it becomes a legal case they need they can just walk away you first of all get another deposit of they lose the deposit firstly for sure and then it becomes a legal case. They knew that they cannot just walk away. A buyer cannot just walk away. Best cheese hundi hai the wish that they reach a mutual agreement. Rather than case karan nalo, they reach a mutual agreement. But kera buyer he has to be prepared to lose his or her deposit. ਤੇ ਸੁਮਿਤ ਦਾ ਸਵਾਲ ਹੈ ਜੀ ਕਿ ਆਲਰੇਡੀ ਵੇਰੀਏਬਲ ਤੇ ਨੇ ਹਾਂਜੀ ਤੇ ਰਹਿਣਾ ਵੀ ਇਸੇ ਤੇ ਚਾਹੁੰਦੇ ਨੇ ਫਿਰ ਤੇ ਇਹਨਾਂ ਨੂੰ ਤਾਂ ਕੋਈ ਫਿਕਰ ਨਹੀਂ ਉਹਨਾਂ ਨੂੰ ਕੋਈ ਉਹਨਾਂ ਦਾ ਕੁਝ ਚੇਂਜ ਹੀ ਨਹੀਂ ਹੋਣਾ ਜੇ ਉਹ ਖੁਸ਼ ਨੇ ਇੰਨੀ ਇਸ ਰੇਟ ਤੇ ਪੇ ਕਰਕੇ ਖੁਸ਼ ਨੇ ਤਾਂ ਠੀਕ ਹੈ ਹਾਂ there will be no change they can stay as they are ਤੇ ਆਪਣਾ ਇਹ 1% ਵਾਲੀ ਗੱਲ ਆਪਾਂ ਕਾਫੀ ਕਰ ਲਈ ਹੈ ਤੇ ਇਹ ਪੁੱਛਦੇ ਨੇ ਜੈਦੀਪ ਸੈਣੀ ਕਿ ਕੈਨੇਡਾ 'ਚ ਟਰਮ ਇੰਨੀ ਛੋਟੀ ਕਿਉਂ ਹੈ ਅਮਰੀਕਾ ਦੇ 'ਚ 30 ਸਾਲ ਤੱਕ ਮਿਲਦੀ ਹੈ ਪਰ ਕੈਨੇਡਾ 'ਚ ਮੈਕਸੀਮਮ ਜਿਹੜਾ ਇਹ 5 ਈਅਰ ਹੀ ਦਿੰਦੇ ਨੇ ਮਤਲਬ ਐਮੋਰਟਾਈਜੇਸ਼ਨ ਪੀਰੀਅਡ ਵੱਧ ਹੋ ਸਕਦਾ ਪਰ ਜਿਹੜੀ ਐਮੋਰਟਾਈਜੇਸ਼ਨ ਜਨਰਲੀ ਕਿਹੜੇ ਸਕੇਜੂਲ ਹੈ ਬੈਂਕਸ ਆ 30 ਇਅਰਸ ਦੇ ਪਰ ਉਂਝ ਜਿਹੜੇ ਕੰਟਰੈਕਟ ਹੁੰਦੇ ਨੇ 5 ਸਾਲ ਦੇ 5 ਸਾਲ ਦੇ ਹੁੰਦੇ there are some specific lenders that 10 years ਦਿੰਦੇ ਆ ਅੱਛਾ but rarely ਕੋਈ ਲੈਂਦਾ 10 years because ਹੁਣ ਕੋਈ ਇੰਨੀ ਦੇਰ ਤੱਕ ਪ੍ਰੈਡਿਕਟ ਵੀ ਨਹੀਂ ਕਰ ਸਕਦਾ ਕਿ ਮੈਂ ਆਈ ਵਿਲ ਸਟੇ ਇਨ ਦਿਸ ਹਾਊਸ ਬਟ ਯਾ ਦੇਰ ਆਰ ਲੈਂਡਰਸ ਕਿਹੜੇ 10 years ਦੇ ਰਹੇ ਆ ਦੇਰ ਆਰ ਦੇਰ ਬਟ ਬੀ ਪ੍ਰੀਪੇਅਰਡ ਕਿ ਕੱਲ੍ਹ ਨੂੰ ਸਰਕਮਸਟੈਂਸਿਸ ਚੇਂਜ ਹੁੰਦੇ ਆ ਐਂਡ you have to break your mortgage for any reason then be prepared to pay that
high penalty. So generally 5 years is seen to be a balanced term. But there are lenders who give you 10 years as well. ਤੇ ਅੱਗੇ ਜਿਹੜਾ ਹੈ ਸਵਾਲ ਥੋੜ੍ਹਾ ਜਿਹਾ ਕੈਲਕੂਲੇਸ਼ਨ ਦਾ ਸਵਾਲ ਹੈ ਤੁਹਾਡੇ ਵਾਸਤੇ ਕਿ 8,40,000 ਦੀ ਕੀਮਤ ਦੇ ਉੱਤੇ ਪੇਮੈਂਟ ਕਿੰਨੀ ਹੋਏਗੀ? 840,000 ਦੀ ਮੌਰਗੇਜ ਤੇ ਕਿ ਪਰਚੇਸ ਪ੍ਰਾਈਸ ਤੇ? ਪਰਚੇਸ ਪ੍ਰਾਈਸ ਲਿਖੀ ਇਹਨਾਂ ਨੇ ਤਾਂ। ਤੇ ਡਾਊਨ ਕਿੰਨਾ ਕਰਾਂਗੇ? ਲੈਟਸ ਸੇ ਹੁਣ ਉਹ 840,000 ਜੋ ਮੌਰਗੇਜ ਆ, ਇਹ ਵੈਸੇ ਤੁਸੀਂ ਕਿਤੋਂ ਵੀ ਕਰਾ ਸਕਦੇ ਹੋ, ਰੇਡੀਓ ਤੇ ਪੁੱਛਣ ਦੀ ਲੋੜ ਨਹੀਂ ਹੈ। ਨਹੀਂ, ਹਾਂ ਉਹ ਤਾਂ ਕਿਤੋਂ ਵੀ ਕਰ ਸਕਦੇ ਆ। ਹਾਂਜੀ, ਇਹ ਤੁਹਾਡੀ ਹੈਲਪ ਕੋਈ ਵੀ ਕਰ ਦੇਗਾ। ਤੇ ਇਹ ਜਿਹੜਾ 1% ਮੌਰਗੇਜ ਬ੍ਰੋਕਰ ਵਾਲੀ ਗੱਲ ਬਹੁਤ ਹੋ ਗਈ ਹੈ ਜੀ। ਅੰਮ੍ਰਿਤਪਾਲ ਹੋਰਾਂ ਨੇ ਵੀ ਇਹੀ ਗੱਲ ਸਵਾਲ ਪੁੱਛਿਆ। ਤੇ ਖੈਰ ਜੀ, ਇਹ ਹੁਣ ਕੁਛ ਰਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਡੇ ਡਾਇਰੈਕਟਲੀ ਸਾਡੇ ਟੌਪਿਕ ਨਾਲ ਸੰਬੰਧਿਤ ਨਹੀਂ ਹੈ, ਇਸ ਕਰਕੇ ਮੈਂ ਉਹ ਛੱਡ ਰਿਹਾ ਕਿਉਂਕਿ ਸਾਰੇ ਕੁਐਸਚਨ ਲੈਣੇ ਮੁਸ਼ਕਿਲ ਨੇ। ਹਾਂਜੀ। ਤੇ ਮੌਰਗੇਜ ਕੰਸਲਟੈਂਟ ਕਸਟਮਰ ਤੋਂ ਕਿਉਂ ਚਾਰਜ ਕਰਦੇ? ਚਾਰਜ ਕਰਨ ਦੀ ਲੋੜ ਹੀ ਨਹੀਂ ਹੈ, ਉਹਨਾਂ ਦਾ ਕੋਈ ਬਣਦਾ ਹੀ ਨਹੀਂ ਹੈ। They should not be charging and you as a client have the right to question why they are charging. ਤਾਈ ਸ਼ਮੀ ਜੀ, we always say ਆਪਦੀ full due diligence ਕਰੋ as a client, as a customer, ਆਪਦਾ full homework ਕਰੋ। ਅਮਰਤ ਸੰਧੂ ਵੈਸੇ ਇਹ ਵੀ ਇੱਕ ਖੈਰ ਇਹਨਾਂ ਨੇ ਤਾਂ ਆਪਣੇ ਤਰੀਕੇ ਨਾਲ ਮੈਸੇਜ ਲਿਖਿਆ ਕਿ 50,000 ਦਾ ਲੋਸ ਕਰਾ ਕੇ ਵੀ ਜੇ ਜਾਨ ਛੁੱਟਦੀ ਹੋਵੇ ਛੁਡਾ ਲੈਣੀ ਚਾਹੀਦੀ ਹੈ। ਸੋ ਬੇਸਿਕਲੀ ਮੇਰੇ ਖਿਆਲ ਹੈ ਇਸ ਪਾਸੇ ਇਸ਼ਾਰਾ ਕਿ ਜੇ ਤੁਹਾਨੂੰ ਕਿਤੇ ਲਾਈਫ 'ਚ ਕੁਛ ਛੱਡਣਾ ਪਏ ਇੰਨੀ ਟੈਨਸ਼ਨ ਲੈਣ ਨਾਲੋਂ ਕਈ ਵਾਰ ਨੁਕਸਾਨ ਵੀ ਕਰਾਉਣਾ ਪੈਂਦਾ। ਬਿਮਾਰ ਹੋਣ ਨਾਲੋਂ ਤੇ ਨੁਕਸਾਨ ਕਰਾਉਣਾ ਚੰਗਾ। Sometimes ਜੋ ਤੁਹਾਡੇ ਕੋਲ ਕੋਈ ਆਪਸ਼ਨ ਹੈ, you have to cut your losses. Like it's not easy. ਉਹ 50,000 ਵੀ ਮਿਹਨਤ ਦੀ ਕਮਾਈ ਹੈ, it's not easy, but ਜੋ ਆਪਸ਼ਨ ਹੀ ਹੋਏ then you have to do it. ਬਿਕੋਜ਼ ਕੱਲ੍ਹ ਤੁਸੀਂ ਪ੍ਰਾਈਵੇਟ ਲੈ ਕੇ ਵੀ ਕਰਾ ਲੈਣੇ ਆਪਦੀ ਕਲੋਜ਼, ਤੁਸੀਂ ਉਹ ਪੇਮੈਂਟਸ ਕਿੱਦਾਂ ਕਰਨੀਆਂ ਐਵਰੀ ਮੰਥ। ਨਾਲੇ ਜੀ ਸਾਡੀ ਘਰ ਦੀ ਤੁਹਾਡੀ ਸਿਹਤ ਤੇ ਤੁਹਾਡੇ ਘਰ ਦੀ ਸ਼ਾਂਤੀ, ਪੀਸ, ਉਸ ਤੋਂ ਮਹਿੰਗੀ ਚੀਜ਼ ਤਾਂ ਕੋਈ ਨਹੀਂ ਹੈ ਨਾ। ਕਹਿੰਦੇ ਆ ਨਾ the worst jail is ਉਹ ਕਿ ਘਰ 'ਚ ਸ਼ਾਂਤੀ ਨਹੀਂ ਹੈਗੀ। ਬਿਲਕੁਲ। ਸੋ ਇਸ ਕਰਕੇ ਇਹ ਆਪਸ਼ਨ ਕਈ ਹਾਲੇ ਕੰਸੀਡਰ ਕਰਨ ਨੂੰ ਤਿਆਰ ਹੀ ਨਹੀਂ ਕਿ ਜੇ ਲਾਈਫ 'ਚ ਘਾਟਾ ਪੈ ਰਿਹਾ ਤੇ ਇਹ ਵੀ ਪੈਂਦਾ ਲਾਈਫ 'ਚ। ਲੋਕਾਂ ਦੇ ਭੁਚਾਲ ਆ ਜਾਂਦੇ ਨੇ, ਹੜ੍ਹ ਆ ਜਾਂਦੇ ਨੇ, ਘਰ ਢਹਿ ਜਾਂਦੇ ਨੇ। ਦੁਨੀਆ ਦੇ ਕਿੰਨਾ ਹਿੱਸੇ 'ਚ ਅਸੀਂ ਦੇਖ ਰਹੇ ਹਾਂ, ਉੱਥੇ ਵੀ ਤਾਂ ਲੋਕਾਂ ਨੇ ਜੰਗਾਂ ਲੱਗ ਜਾਂਦੀਆਂ ਨੇ। ਅਫਗਾਨਿਸਤਾਨ 'ਚੋਂ ਲੋਕਾਂ ਨੂੰ ਘਰ ਛੱਡ ਕੇ ਆਪਣੇ ਭੱਜਣਾ ਪਿਆ, ਸੀਰੀਆ 'ਚੋਂ। ਸੋ ਅਸੀਂ ਅਟੈਚਮੈਂਟ ਨਾ ਰੱਖੋ, ਮਤਲਬ ਇੰਨਾ ਜ਼ਿਆਦਾ ਵੀ ਨਹੀਂ ਹੈ। ਸ਼ਿਮਰ ਜੀ ਆਹੀ ਪੁਆਇੰਟ 'ਤੇ ਨਾ ਇੱਕ ਪੁਆਇੰਟ ਆਇਆ ਕਿ ਕਈ ਲੋਕਾਂ ਨੇ ਨਾ ਬਿਕੋਜ਼ ਜਸਟ ਟੂ ਮੈਨੇਜ ਦੇਅਰ ਪੇਮੈਂਟਸ ਆਪਦੇ ਕ੍ਰੈਡਿਟ ਕਾਰਡ, ਲਾਈਨ ਆਫ ਕ੍ਰੈਡਿਟਸ ਬਹੁਤ ਚੁੱਕੇ ਹੋਇਆ ਐਂਡ ਇਟਸ ਅਫੈਕਟਿੰਗ ਦੇਅਰ ਕ੍ਰੈਡਿਟ ਸਕੋਰਸ ਹੁਣ। ਹਾਂਜੀ, ਆਹ ਕਿਹੜੀ ਕ੍ਰੈਡਿਟ ਸਕੋਰ ਹੈ ਨਾ ਆਹ ਕੰਟਰੀ 'ਚ ਇਟਸ ਵੈਰੀ ਵੈਰੀ ਇੰਪੋਰਟੈਂਟ ਬਿਕੋਜ਼ it gives a picture to any lender, ਭਾਵੇਂ ਪ੍ਰਾਈਵੇਟ ਵੀ ਉਹ ਵੀ ਕ੍ਰੈਡਿਟ ਸਕੋਰ ਦੇਖਦੇ ਹੋ, ਭਾਵੇਂ ਉਹ ਕਹਿੰਦੇ ਆ ਨੋ ਕ੍ਰੈਡਿਟ ਸਕੋਰ ਉਹ ਵੀ ਦੇਖਦੇ ਆ ਬਿਕੋਜ਼ ਐਟ ਦੀ ਐਂਡ ਉਹ ਵੀ ਡਰਦੇ ਆ ਪੈਸੇ ਦੇਣ ਨੂੰ ਬਿਕੋਜ਼ ਉਹਨਾਂ ਦਾ ਇਟਸ ਰਿਸਕ ਕਿ ਦੇ ਵਿਲ ਲੂਜ਼ ਦ ਮਨੀ। ਦੇ no lender really wants to go to the point ਕਿ ਸਾਨੂੰ ਕਾਰ ਲੈਣਾ ਪਵੇ ਕਲਾਇੰਟ ਤੋਂ। So ਤੁਹਾਡਾ credit score is very very important in this country ਤੇ by over-exerting your credit cards, line of credit just to maintain is wrong also. ਤੁਸੀਂ ਕਿੰਨਾ use ਕਰ ਲਓਗੇ, eventually ਤੁਹਾਡੇ credit card ਵੀ ਮੁੱਕ ਜਾਣਗੇ, line of credit ਫਿਰ ਤੁਸੀਂ ਕੀ ਕਰੋਗੇ? That is a short-term solution. You don't use that as a solution to maintain your mortgage payments. ਬਲਦੇਵ ਸਿੰਘ ਸਿੱਧੂ ਕਹਿੰਦੇ ਜੀ ਮੇਰਾ ਸਵਾਲ ਛੱਡ ਦਿੱਤਾ। ਦੀਪ ਜੋਤ ਦਾ ਵੀ ਇਸੇ ਤਰ੍ਹਾਂ ਦਾ ਕਮੈਂਟ ਹੈ। ਦੇਖੋ ਮੇਰੇ ਲਈ ਪ੍ਰੈਕਟੀਕਲੀ ਇੱਕ ਸਿਚੁਏਸ਼ਨ ਸਮਝੀਏ। ਇੱਥੇ ਸਾਰੇ ਮੈਂ ਸਵਾਲ ਜੇ ਚਾਹਾਂ ਵੀ ਤੇ ਨਹੀਂ ਪੜ੍ਹ ਸਕਦਾ ਕਿਉਂਕਿ ਲਿਸਟ ਲੰਬੀ ਹੈ ਅਤੇ ਟਾਈਮ ਥੋੜ੍ਹਾ। ਸੋ ਮੈਂ ਕਰ ਕੀ ਰਿਹਾ ਉਹਦੇ 'ਚ ਜਿਹੜਾ ਮੈਨੂੰ ਡਾਇਰੈਕਟਲੀ ਟੋਪਿਕ ਨਾਲ ਸਿੱਧਾ ਸੰਬੰਧ ਲੱਗਦਾ ਸਵਾਲ ਦਾ, ਜਨਰਲ ਕਮੈਂਟ ਨਹੀਂ ਮੈਂ ਲੈ ਰਿਹਾ, ਸਿਰਫ ਜਿਹੜਾ ਕੋਈ ਡਾਇਰੈਕਟ ਕੁਐਸਚਨ ਹੈ ਉਹ ਹੀ ਲੈ ਰਿਹਾ। ਅਤੇ ਜਿਹੜੇ ਜਨਰਲ ਕਮੈਂਟ ਨੇ ਫਿਰ ਮੈਂ ਛੱਡ ਰਿਹਾ ਤਾਂ ਕਿ ਟਾਈਮ ਅਸੀਂ ਸੇਵ ਕਰ ਸਕੀਏ ਆਪਣਾ। ਅਤੇ ਪੰਕਜ 1% ਵਾਲਿਆਂ ਨੇ ਵੀ 1.5 ਕਰਤਾ ਉਹਨਾਂ ਨੇ ਵੀ ਵਧਾ ਤਾ। ਅਤੇ ਅੱਛਾ ਰਮਨਦੀਪ ਜੀ, ਹੁਣ ਇਹ ਸਵਾਲ ਤੁਹਾਡਾ ਥੋੜ੍ਹਾ ਜਿਹਾ ਜਿਵੇਂ ਰਮਨਦੀਪ ਦਾ ਹੀ ਸਵਾਲ ਹੈ ਕਿ ਨੰਬਰ ਆਫ ਸੇਲਸ ਘੱਟ ਗਈਆਂ ਨੇ, ਇਹ ਹੁਣ ਸਾਡੇ ਟੋਪਿਕ ਤੋਂ ਫਿਰ ਬਾਹਰ ਚਲੇ ਜਾਵਾਂਗੇ। ਇੱਦਾਂ ਦੇ ਮੈਂ ਸਵਾਲ ਛੱਡ ਰਿਹਾ। ਬਾਕੀ ਵੀ ਜਿਹੜੇ ਸਵਾਲ ਇਸ ਤਰ੍ਹਾਂ ਦੇ ਨੇ। ਕੈਰੀ ਜੀ ਤੁਹਾਡਾ ਸਵਾਲ ਵੀ ਸਾਡੇ ਟੋਪਿਕ ਤੋਂ ਥੋੜ੍ਹਾ ਬਾਹਰ ਚਲੇ ਗਿਆ। ਅਤੇ
ਤੇ ਰਣਜੀਤ ਪੁੱਛਦੇ ਨੇ ਇਫ ਬੈਂਕ ਇਜ਼ ਗਿਵਿੰਗ ਪ੍ਰੀ ਅਪਰੂਵਡ ਲਾਈਨ ਆਫ ਕ੍ਰੈਡਿਟ ਔਰ ਕ੍ਰੈਡਿਟ ਕਾਰਡ ਨੂੰ ਛੱਡ ਦਈਏ ਪ੍ਰੀ ਅਪਰੂਵਡ ਲਾਈਨ ਆਫ ਇਹ ਵੀ ਥੋੜ੍ਹਾ ਜਿਹਾ ਟੌਪਿਕ ਨਾਲ ਸਿੱਧਾ ਸਾਡੇ ਕਨੈਕਸ਼ਨ ਨਹੀਂ ਹੈ ਪਰ ਫਿਰ ਵੀ ਚਲੋ ਹਾਂਜੀ ਕਿ ਉਹਨਾਂ ਦਾ ਕੀ ਕੁਐਸਚਨ ਕਿ ਜੋ ਦੇ ਰਿਹਾ ਸ਼ੁੱਡ ਵੀ ਟੇਕ ਇਟ ਇਜ਼ ਦੈਟ ਵਾਟ ਦੇ ਆਰ ਆਸਕਿੰਗ ਹਾਂਜੀ ਦੇਖੋ there is nothing wrong in taking because you already pre-approved for it but ਇਹਦੇ ਵਿੱਚ ਮੇਨ ਗੱਲ ਆਉਂਦੀ ਹੈ ਡਿਸਿਪਲਿਨ ਦੀ ਜੋ ਤੁਸੀਂ if you're going to take ਅੱਜ ਦੀ ਤਰੀਕ 'ਚ ਡਰਨਾ ਚਾਹੀਦਾ ਹੈ ਨਾ ਅੱਜ ਦੀ ਤਰੀਕ 'ਚ ਡਰਨਾ ਡਿਸਿਪਲਿਨ ਇਜ਼ ਇੰਪੋਰਟੈਂਟ ਹਾਂ ਉਹਨਾਂ ਨੇ ਤੁਹਾਨੂੰ ਆਲਰੇਡੀ ਅਪਰੂਵ ਕੀਤਾ ਹੋਇਆ ਲਾਈਨ ਆਫ ਕ੍ਰੈਡਿਟ ਕਾਰਡ ਤੇ ਰਿਮੈਂਬਰ ਸ਼ਮਿਲ ਜੀ ਨਾ ਦੇ ਰੇਟਸ ਆਰ ਕਲੋਜ਼ ਟੂ 13-14% if not higher ਕਈ ਕ੍ਰੈਡਿਟ ਕਾਰਡਸ ਆਰ ਇਵਨ 18-20% ਸੋ ਜੋ ਤੁਹਾਨੂੰ ਤੁਸੀਂ ਲੈ ਸਕਦੇ is nothing wrong with it but discipline is very important but ਲੈ ਕੇ ਕਿਤੇ ਮਿਸਯੂਜ਼ ਹੋਊਗਾ then it's not a good idea ਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਤੁਸੀਂ ਮੇਰਾ ਖਿਆਲ ਹੈ ਕਾਫੀ ਪੱਖ ਅਸੀਂ ਕਵਰ ਕਰ ਦਿੱਤੇ ਪਰ ਜਿਹੜੀ ਮੇਨ ਗੱਲ ਹੈ ਮੈਂ ਫਿਰ ਦੁਬਾਰਾ ਉਸ 'ਤੇ ਆ ਜਾਈਏ ਹਾਂਜੀ ਕਿ ਰਾਈਟ ਟਾਈਮ 'ਤੇ ਔਰ ਜਦੋਂ ਤੁਹਾਡੇ ਕੋਲ ਕਾਫੀ ਟਾਈਮ ਹੋਏ ਉਦੋਂ ਪਲੈਨਿੰਗ ਆਪਣੀ ਕਰ ਲੈਣੀ ਚਾਹੀਦੀ ਕਿਉਂਕਿ ਇਹ ਤਾਂ ਹੁਣ ਟਾਲਿਆ ਨਹੀਂ ਜਾ ਸਕਦਾ ਚਾਹੇ ਤੁਹਾਡੀ ਰਿਨਿਊਅਲ ਦਾ ਇਸ਼ੂ ਹੈ ਤੇ ਚਾਹੇ ਪ੍ਰੀ ਕੰਸਟਰਕਸ਼ਨ 'ਚ ਬੁੱਕ ਕੀਤਾ ਤੇ ਜੇ ਖੜੇ ਪੈਰ ਜਾ ਕੇ ਤੁਸੀਂ ਆਖਰੀ ਮਹੀਨੇ 'ਚ ਤਿਆਰੀ ਸ਼ੁਰੂ ਕਰੋਗੇ ਉਦੋਂ ਫਿਰ ਨੁਕਸਾਨ ਹੀ ਨੁਕਸਾਨ ਹੈ ਐਂਡ ਦ ਟਰੂਥ ਇਜ਼ ਕਿ ਆਪਣੇ ਰੇਟਸ ਆਰ ਨਾਟ ਕਮਿੰਗ ਡਾਊਨ ਐਨੀ ਟਾਈਮ ਸੂਨ ਸੋ ਜੋ ਤੁਸੀਂ ਉਹ ਹੋਪ 'ਚ ਵੀ ਬੈਠੇ ਆ ਦੈਟ ਇਜ਼ ਨਾਟ ਟਰੂ ਤੇ ਮਾਰਕੀਟ ਦੇ 'ਚ ਕੋਈ ਹੋਰ ਚਮਤਕਾਰ ਹੋਣ ਵਾਲਾ ਨਹੀਂ ਹੈ ਨਥਿੰਗ ਜੋ ਇਕੋਨਮੀ ਦੀ ਹਾਲਤ ਹੈ ਇਹਦੇ 'ਚ ਕੋਈ ਇਹ ਵੀ ਨਹੀਂ ਲੱਗਦਾ ਕਿ ਕੁਛ ਹੋਰ ਕ੍ਰਿਸ਼ਮਾ ਕਿਸੇ ਪਾਸਿਓਂ ਹੋਣਾ ਨਹੀਂ ਸੋ ਇਹਦੇ ਵਿੱਚ ਪ੍ਰੀ ਪਲੈਨਿੰਗ ਇਜ਼ ਦ ਮੋਸਟ ਇੰਪੋਰਟੈਂਟ ਥਿੰਗ ਔਰ ਖਾਸ ਕਰਕੇ ਇਸ ਕਰਕੇ ਵੀ ਜਿਹੜੀ ਇਕੋਨਮੀ ਦਾ ਸਾਨੂੰ ਨਹੀਂ ਪਤਾ ਕਿ ਇਹ ਕਦੋਂ ਇੰਪਰੂਵ ਹੁੰਦੀ ਹੈ ਸੋ ਇਹ ਸਾਰੀ ਸਿਚੁਏਸ਼ਨ 'ਚ ਹੱਥ ਟਾਈਟ ਹੀ ਰਹਿਣਾ ਸਾਰਿਆਂ ਦਾ ਦੇਖੋ ਸਿਵਾਏ ਇਸ ਦੇ ਕਿ ਜਿਹੜੇ ਕੋਈ ਗਲਤ ਕੰਮ ਕਰਦੇ ਨੇ ਕੋਈ ਡਰੱਗ ਵੇਚਦੇ ਨੇ ਅਦਰਵਾਈਜ਼ ਜਿਹੜੇ ਮਿਹਨਤ ਕਰਨ ਵਾਲੇ ਨੇ ਸਾਰਿਆਂ ਦੀ ਇਕੋਨਮੀ ਟਾਈਟ ਹੀ ਰਹੇਗੀ ਦੇਖੋ ਆਪਣੀ ਇਕੋਨਮੀ ਇਜ਼ ਡੈਫੀਨਿਟਲੀ ਵੀਕਨਿੰਗ ਮੈਂ ਨਹੀਂ ਕਹਾਂਗੀ ਵੀ ਰੀਸੈਟ ਬਟ ਇਟਸ ਵੀਕਨਿੰਗ ਅਨਐਮਪਲੋਇਮੈਂਟ ਦੇਖ ਲਓ ਕਾਫੀ ਵੱਧ ਗਈ ਹੈ ਅਨਐਮਪਲੋਇਮੈਂਟ ਰੇਟਸ ਹੈਵ ਗੋਨ ਅਪ ਸੋ ਆਈ ਥਿੰਕ ਦਿਸ ਇਜ਼ ਹੀਅਰ ਟੂ ਸਟੇ ਸੋ ਉਹ ਦਿਮਾਗ 'ਚ ਰੱਖ ਕੇ ਚੱਲੀਏ ਤੇ ਵੀ ਸ਼ੁੱਡ ਬੀ ਪ੍ਰੀਪੇਅਰਡ ਐਂਡ ਐਵਰੀ ਸਟੈਪ ਸੋਚ ਸਮਝ ਕੇ ਚਲੋ ਅੱਛਾ ਤਾਂ ਕੁਛ ਮੇਰੇ ਕੋਲ ਹੁਣ ਦੁਬਾਰਾ ਹੋਰ ਅੱਗੇ ਮੈਂ ਦੇਖ ਰਿਹਾ ਸਵਾਲ ਆਈ ਜਾ ਰਹੇ ਨੇ ਤੁਸੀਂ ਆਪਣਾ ਨੰਬਰ ਸ਼ੇਅਰ ਕਰ ਦਿਓ ਹਾਂਜੀ ਪਲੀਜ਼ ਤੁਸੀਂ 647-505-8643 ਅਗੇਨ ਮੈਂ ਰਿਪੀਟ ਕਰਾਂਗੀ 647-505-8643 ਥੈਂਕ ਯੂ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਸ਼ਮੀ ਜੀ